जेता समुंद सागर नीर भरिया तेते उगण हमारी। दया करो किश मेहर उपावो, डुबदे पाथर तारे। जुग जुग अटल चवर छत्र तख्त निमालिक, राजा न राज, पाना न पान, देवा न देव, उपमा महान सतगुरु साहिब श्री गुरु ग्रंथ साहिब जी महाराज जी दी पावन पवित्र चरण शरण दे अंदर जुड़ बैठे गुरसिख प्यार वाले वडभागे हो। जगत जलंधे दे मालिक धन गुरु नानक देव जी महाराज जी दी पावन चरण शो प्रापत धरती छेवें पातशाह श्री गुरु हरगोबिंद साहिब जी महाराज जी दी बाबा गुरदत्ता जी दे बाबा बुढ़ा जी दे कर कमलों के नाल पवित्र हुई धरती गुरद्वारा अचल साहिब विखे आप जी संगती रूप के अंदर हर किया कथा कहानियां गुरमीत सुनाइया के रूप के अंदर अमृत वेले तो दीवान सजे ने सजे हुए दीवाना के अंदर विचार श्रवण कर रहे हो। विचारां दी सांझ पाउण तो पहला गुर फतेह प्रवान करना करो जी। वाहिगुरु जी का खालसा, वाहिगुरु जी की फतेह। अमृत वेले तो ही वक् वक् विद्वाना ने वक् वक् ढाडी कविशरां ने गुरु के प्रति प्रीत की गल करदियां होईआं आप जीआं दे नाल इतिहासक विचारां दी भी सांझ पाउणा कीती है। गुरमत नूं दृढ़ कराउण वास्ते गुरबाणी दे राहीं गुर इतिहास दे राहीं जोड़न दी कोशिश कीती है। जदों असीं सतगुरां दे चरणां कमलां दे विच गुरमत दी गल करदे हां ते प्रीत दी जदों गल आउंदी है ते प्रीत तो भाव है प्यार स्नेह मोह ते गुरु घर दे अंदर जदों मोह दी गल आउंदी है प्यार की गल आउंदी है ते प्यार पैना किस तरीके दे नाल है जा पौना किस तरीके दे नाल है ते सच्चे पातशाह गल समझाउंदियां होईआं जदों गुरु दे दर दे उत्ते गल करदे ने ते धन गुरु नानक देव जी महाराज जी बचन करदे ने कि जौ तौ प्रेम खिलन का चाओ सिर धर तली गली मेरी आओ इत मारिक पैर धरीजै सिर दीजै कान ना कीजै। आखणा करदे ने कि ऐ गुरसिखा जेकर मेरे कोल आउणा है मेरे नाल प्रीत पाउणी है मेरे नाल स्नेह पाउणा है ते मेरा हो के आ। जदों मेरा हो के आवेगा उस समय की होवेगा अपने तन नूं सीस नूं तली नूं तली दे उत्ते रख के आ पाव के अपने हिरदे दे अंदरों मैं मेरी होमे हंकार नूं खत्म करके फिर आ। मेरे नाल प्रीत पौनी ते मेरे वर्गा हो के आ क्योंकि मेरे हिरदे दे अंदर ना काम क्रोध लोह मोह हंकार ना निरपाओ मैं निरपाओ हाँ ते मेरे कोल आउण वाला भी निरपाओ होवे मैं निर्वैर हाँ ते मेरे कोल आउण वाला भी निर्वैर होवे मेरे कोल प्रीत पाउण वाला जेकर मेरे कोल आवेगा प्रीत पाउण वाला आवेगा ते सारा कुछ छड्डणा पैणा अपने आप नूं गुरु दे दर दे उत्ते अर्पण करना पैणा। धन गुरु नानक देव जी महाराज जी ने भी यह गल आखी ते पंजवें नानक धन गुरु अर्जन देव जी महाराज जी ने भी यही गल आखी कह लगे पहला मरण कबूल जीवन की छड्यास हो सबन की रेणुका तो आओ हमारे पास। जेकर मेरे कोल आउणा है मेरे नाल प्रीत पाउणा चाहुणा है ते पहला यह गल आखणा करके मैं मरण वास्ते हर वक्त तैयार हाँ। मरण तो भाव यह नहीं कि कल मौत नूं फांसी लग जाना जां गोली नाल मर जाना मौत है। मौत तो भाव है आपा आप वार देना गुरु दे अगे तन मन धन सब सौंप गुर को
ਹੁਕਮ ਮੰਨਿਆ ਪਾਈਆ। ਗੁਰੂ ਦਾਤਾਂ ਦੇਵਣ ਵਾਲਾ ਇੰਨਾ ਵੱਡਾ ਦਾਤਾ ਹੈ, ਜਿਹਦੇ ਕੋਲੋਂ ਜੋ ਵੀ ਦਾਤ ਮੰਗੋਗੇ ਉਹ ਦਾਤਾਂ ਦੀਆਂ ਝੋਲੀਆਂ ਭਰ ਦੇਵੇਗਾ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਗੁਰੂ ਦਸ ਗੁਰੂ ਸਾਹਿਬਾਨ ਇੰਨੇ ਕੋ ਵੱਡੇ ਦਾਤੇ ਨੇ, ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਇੰਨਾ ਕੋ ਵੱਡਾ ਦਾਤਾ ਹੈ, ਜਿਹਦੇ ਕੋਲੋਂ ਜੋ ਮੰਗਾਂਗੇ ਉਹ ਦਾਤਾ ਮਾਲਕ ਬਿਨਾਂ ਮੰਗਿਆਂ ਹੀ ਤੁਹਾਨੂੰ ਦਵੀ ਜਾਵੇਗਾ। ਕਿਉਂ? ਕਿਉਂਕਿ ਉਹ ਪ੍ਰਭੂ ਪਰਮਾਤਮਾ ਘੱਟ ਘੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਜਦੋਂ ਅਸੀਂ ਗੁਰੂ ਦੇ ਦਰ ਦੇ ਉੱਤੇ ਆਉਂਦੇ ਹਾਂ ਨਾ, ਸਾਨੂੰ ਦੱਸਣ ਦੀ ਲੋੜ ਨਹੀਂ ਕਿ ਮਾਲਕਾ ਸਾਨੂੰ ਆਹ ਚੀਜ਼ ਦੀ ਲੋੜ ਹੈ, ਆਹ ਚੀਜ਼ ਦੀ ਲੋੜ ਹੈ। ਗੁਰੂ ਸਾਡੇ ਹਿਰਦੇ ਦੀ ਉਹ ਆਪਣੇ ਆਪ, ਜਦੋਂ ਅਸੀਂ ਗੁਰੂ ਦੇ ਦਰ ਦੇ ਉੱਤੇ ਨਤਮਸਤਕ ਹੋ ਜਾਂਦੇ ਹਾਂ ਤੇ ਗੁਰੂ ਆਪਣੇ ਆਪ ਹੀ ਬੁੱਝ ਲੈਂਦਾ ਇਹਨੂੰ ਕੀ ਚੀਜ਼ ਦੀ ਜ਼ਰੂਰਤ ਹੈ, ਕਿਹੜੀ ਚੀਜ਼ ਦੀ ਲੋੜ ਹੈ। ਜਿਵੇਂ ਘਰ ਦੇ ਅੰਦਰ ਇੱਕ ਪਿਓ ਹੋਵੇ ਤੇ ਉਹਨੂੰ ਪਤਾ ਹੁੰਦਾ ਕਿ ਮੇਰੇ ਘਰ ਦੇ ਅੰਦਰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਮਾਂ ਹੁੰਦੀ ਹੈ, ਉਹਨੂੰ ਪਤਾ ਹੁੰਦਾ ਮੇਰੇ ਧੀਆਂ ਪੁੱਤਾਂ ਨੂੰ ਕਿਸ ਚੀਜ਼ ਦੀ ਲੋੜ ਹੁੰਦੀ ਹੈ। ਤੇ ਜਦੋਂ ਅਸੀਂ ਗੁਰੂ ਨੂੰ ਆਖਦੇ ਹਾਂ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰੀ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਜਦੋਂ ਗੁਰੂ ਦੇ ਅੱਗੇ ਇਹ ਚੀਜ਼ ਲੈ ਕਰਕੇ ਅਰਪਣ ਹੁੰਦੇ ਹਾਂ, ਜਦੋਂ ਗੁਰੂ ਦੇ ਦਰ ਦੇ ਉੱਤੇ ਨਤਮਸਤਕ ਹੋਈਦਾ ਹੈ ਤੇ ਗੁਰੂ ਨੂੰ ਫਿਰ ਆਪਣੇ ਆਪ ਸਾਰੀਆਂ ਚੀਜ਼ਾਂ ਦੀ ਲੋੜ ਦਾ ਪਤਾ ਲੱਗ ਜਾਂਦਾ ਕਿ ਇਹਦੇ ਧੀ ਪੁੱਤ ਨੂੰ ਆਹ ਚੀਜ਼ ਲੋੜ ਹੈ, ਮੇਰੇ ਪੁੱਤ ਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਉਸਨੂੰ ਮੰਗਣ ਜਾਂ ਦੁਹਾਈ ਪਾਉਣ ਦੀ ਲੋੜ ਨਹੀਂ, ਗੁਰੂ ਨੂੰ ਆਪਣੇ ਆਪ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਦੇ ਦਰ ਦੇ ਉੱਤੇ ਜਦੋਂ ਭਾਵਨਾ ਦੇ ਨਾਲ ਪ੍ਰੀਤ ਪਾ ਕੇ ਗੁਰੂ ਦੇ ਦਰ ਦੇ ਉੱਤੇ ਆਈਦੀ ਹੈ ਨਾ, ਤੇ ਗੁਰੂ ਆਪਣੇ ਆਪ ਸਾਰੀਆਂ ਲੋੜਾਂ ਪੂਰੀਆਂ ਕਰ ਦਿੰਦਾ ਹੈ। ਬੇਸ਼ੱਕ ਉਹ ਕਿੱਥੇ ਵੀ ਬਹਿ ਕੇ ਪ੍ਰੀਤ ਦੇ ਨਾਲ, ਦੇਖੋ ਦੁਨੀਆਦਾਰੀ ਦੀ ਪ੍ਰੀਤ ਇੱਕ ਪਾਸਲੀ ਪ੍ਰੀਤ ਦੀ ਵੀਰ ਜੀ ਵਿਚਾਰ ਕਰਕੇ ਗਏ ਸਨ ਕਿ ਦੀਪਕ ਪਿਆਵਤ ਪਤੰਗ ਪ੍ਰੀਤ ਰੀਤ ਕਰ, ਕਿ ਦੀਵੇ ਦੀ ਪ੍ਰੀਤ ਜਿਹੜੀ ਆ ਇੱਕ ਪਾਸਲੀ ਪਤੰਗੇ ਦੀ ਪ੍ਰੀਤ ਦੀਵੇ ਦੇ ਨਾਲ ਹੈ, ਲੇਕਿਨ ਗੁਰੂ ਦੀ ਜਿਹੜੀ ਪ੍ਰੀਤ ਹੈ ਇੱਕ ਪਾਸੜੀ ਪ੍ਰੀਤ ਨਹੀਂ ਹੈ। ਗੁਰੂ ਦੀ ਪ੍ਰੀਤ ਦੋਨੋਂ ਪਾਸੜਦੀ ਹੈ। ਜੇਕਰ ਹਿਰਦੇ ਦੇ ਵਿੱਚ ਅਰਦਾਸ ਬੇਨਤੀ ਕਰਦੇ, ਗੁਰੂ ਉਹਦੀਆਂ ਅਰਦਾਸਾਂ ਬੇਨਤੀਆਂ ਆਪ ਪੂਰੀਆਂ ਕਰਨ ਵਾਸਤੇ ਉਸ ਥਾਂ ਦੇ ਉੱਤੇ ਜਾਂਦੇ ਨੇ। ਦੇਖੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਣਾਂ ਦੇ ਨਾਲ ਭਾਈ ਭਗੀਰਥ ਜੀ ਜੁੜੇ, ਭਾਈ ਮਨਸੁਖ ਜੀ ਜੁੜੇ। ਭਾਈ ਭਗੀਰਥ ਜੀ ਜਦੋਂ ਸ਼੍ਰੀ ਲੰਕਾ ਦੀ ਧਰਤੀ ਦੇ ਉੱਤੇ ਗਏ ਨੇ ਤੇ ਉੱਥੇ ਗੁਰਮਤ ਦੇ ਅਨੁਸਾਰ ਆਪਣਾ ਜੀਵਨ ਬਸਰ ਕਰਦੇ ਨੇ, ਸ਼੍ਰੀ ਲੰਕਾ ਦੀ ਧਰਤੀ ਦੇ ਉੱਤੇ ਰਾਜਾ ਰਾਜ ਕਰਨ ਵਾਲਾ ਰਾਜਾ ਸ਼ਿਵਨਾਭ, ਉਹਨੇ ਜਦੋਂ ਦੇਖਿਆ ਗੁਰੂ ਘਰ ਦੀਆਂ ਗੱਲਾਂ ਕਰਦਿਆਂ ਹੋਇਆਂ, ਉਹਨੇ ਗੁਰੂ ਨਾਨਕ ਦੇ ਦਰ ਘਰ ਦੀਆਂ ਗੱਲਾਂ ਜਦੋਂ ਸੁਣੀਆਂ ਭਾਈ ਭਗੀਰਥ ਦੇ ਰਾਹੀਂ, ਤੇ ਮਨ ਦੇ ਅੰਦਰ ਆਇਆ ਕਿ ਭਾਈ ਭਗੀਰਥ ਜਿਸ ਪੀਰ ਨੂੰ ਧਿਆਉਂਦਾ ਹੈ, ਜਿਸ ਗੁਰੂ ਨੂੰ ਯਾਦ ਕਰਦਾ ਹੈ, ਕਿਤੇ ਮੇਰੇ ਉੱਤੇ ਵੀ ਰਹਿਮਤ ਕਰੇ ਤੇ ਮੈਂ ਵੀ ਉਸ ਪੀਰ, ਉਸ ਮੁਰਸ਼ਿਦ ਦੇ ਦੀਦਾਰੇ ਕਰ ਸਕਦਾ ਹੋਵਾਂ। ਉਹਨੇ ਗੱਲ ਮਨ ਦੇ ਵਿੱਚ ਜਿਹੜੀ ਆਈ ਸੀ ਉਹਨੇ ਕਹਿ ਦੇਣਾ ਕੀਤੀ ਕਿ ਭਾਈ ਭਗੀਰਥ, ਜਿਸ ਪੀਰ ਨੂੰ, ਜਿਸ ਗੁਰੂ ਨੂੰ ਤੂੰ ਧਿਆਉਣਾ ਹੈ, ਕਿ ਉਹ ਗੁਰੂ ਮੇਰੀ ਅਰਦਾਸ ਸੁਣੇਗਾ, ਕਿ ਮੇਰੇ ਘਰ ਵਿਖੇ ਉਹ ਆਵੇਗਾ। ਕਹਿਣ ਲੱਗੇ ਉਹ ਕਿਤੇ ਰਾਜੇ ਮਹਾਰਾਜਿਆਂ ਕੋਲ ਨਹੀਂ ਜਾਂਦਾ, ਉਹ ਕਿਸੇ ਅਗੰਮੀ ਸੁਰਤ ਦੇ ਵਿੱਚ, ਉਹ ਰਜਾ ਦੇ ਵਿੱਚ ਰਾਜੀ ਰਹਿੰਦਾ ਹੈ। ਹਾਂ, ਪਰ ਜੇਕਰ ਤੁਹਾਡੇ ਹਿਰਦੇ ਦੇ ਵਿੱਚ ਪ੍ਰੀਤ ਹੋਵੇਗੀ, ਤੁਹਾਡੇ ਹਿਰਦੇ ਦੇ ਵਿੱਚ ਵੈਰਾਗ ਹੋਵੇਗਾ, ਪਰਮਾਤਮਾ ਨਾਲ ਮਿਲਣ ਦੀ ਚਾਹਨਾ ਹੋਵੇਗੀ, ਤੇ ਗੁਰੂ ਨਾਨਕ ਤੇਰੇ ਕੋਲੋਂ ਜ਼ਰੂਰ ਮਿਲਣ ਦੇ ਵਾਸਤੇ ਆਵੇਗਾ। ਇਹ ਗੱਲ ਜਦੋਂ ਆਖੀ ਤੇ ਰਾਜਾ ਸ਼ਿਵਨਾਭ ਨੇ ਇੱਕ ਹੋਰ ਸਵਾਲ ਉਠਾ ਦਿੱਤਾ। ਕਹਿਣ ਲੱਗੇ ਜਦੋਂ ਗੁਰੂ ਨਾਨਕ ਇੱਥੇ ਆਉਣਗੇ ਮੈਨੂੰ ਪਤਾ ਕਿਵੇਂ ਲੱਗੇਗਾ? ਕਹਿਣ ਲੱਗੇ ਪਤੇ ਦੀ ਗੱਲ। ਕਹਿਣ ਲੱਗੇ ਜਿਸ ਸਮੇਂ ਗੁਰੂ ਨਾਨਕ ਇਸ ਧਰਤੀ ਦੇ ਉੱਤੇ ਆਇਆ ਤੇ ਇਸ ਧਰਤੀ ਦੇ ਉੱਤੋਂ ਆਬੋ ਹਵਾ ਹੀ ਚੇਂਜ ਹੋਣੀ ਸ਼ੁਰੂ ਹੋ ਜਾਏਗੀ। ਇੱਥੇ ਪਰਮਾਤਮਾ ਦਾ ਉਹ ਰੂਪ ਹੈ, ਉੱਥੇ ਸੂਕੇ ਹਰੇ ਕੀਏ ਖਿਨ ਮਾਹੀ, ਉਹਦੇ ਇੱਕ ਪਲ ਦੇ ਵਿੱਚ ਸੁੱਕੇ ਹੋਏ ਦਰਖਤਾਂ ਨੂੰ ਵੀ ਹਰਿਆ ਭਰਿਆ ਕਰ ਦਿੰਦਾ ਹੈ। ਕਹਿਣ ਲੱਗੇ ਮੈਨੂੰ ਨਿਸ਼ਾਨੀਆਂ ਦਾ ਪਤਾ ਤੇ ਦੱਸ ਦਿੱਤਾ। ਕਹਿਣ ਲੱਗੇ ਉਹਨੂੰ ਯਾਦ ਕਰਦਾ ਰਵੀ,
एक ना एक दिन तेरे को गुरु नानक जरूर आवेगा। हुण प्रीत सी मन दे विच वैराग धारण करके राजा शिवनाभ धन गुरु नानक देव जी महाराज जी नूं याद करदा है। गुरु नानक नूं याद करदिआं करदिआं जे कई साल बीत गए। इधर धन गुरु नानक देव जी महाराज जी जगत जलंधे नूं तारदिआं होइआं जदों राजे शिवनाभ दे राज दे विच श्रीलंका दी धरती दे उत्ते गए ना, ते उस समय जिस बाग दे विच रुके इतिहासकार लिखदे ने कि वह बाग सुक्का सी, लेकिन जिस समय धन गुरु नानक देव जी महाराज जी दे चरण उस बाग दे विच पए ते वह सुक्का बाग हरिया भरिया हो गया। राजे लोकी हैरान हो गए कि जिहड़ा इन्ने चिरां तों सुक्का बाग सी ਉਹ ਹਰਿਆ ਭਰਿਆ ਹੋ ਕਿਵੇਂ ਗਿਆ। ਉਹਨਾਂ ਦੇ ਸਿਪਾਹੀਆਂ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਕੋਈ ਫਕੀਰ ਆਇਆ ਆ ਤੇ ਉਹ ਦੋ ਜਾਣੇ ਨੇ, ਇੱਕ ਮੁਸਲਮਾਨ ਹੈ ਤੇ ਇੱਕ ਪਤਾ ਨਹੀਂ ਕਿਹੜੇ ਧਰਮ ਦਾ ਹੈ, ਉਹ ਸ਼ਬਦ ਗਾਇਨ ਕਰਦੇ ਨੇ ਤੇ ਉੱਥੇ ਲੋਕ ਬੜੇ ਇਕੱਠੇ ਹੋਏ ਨੇ। ਉੱਥੇ ਜਿਹੜੇ ਵੀ ਉਹ ਜਿਹੜੇ ਦਰਖਤ ਸਨ ਜਿਹੜੇ ਕਈਆਂ ਸਦੀਆਂ ਤੋਂ ਸੁੱਕੇ ਪਏ ਸਨ ਉਹ ਹਰੇ ਭਰੇ ਹੋ ਗਏ, ਫੁੱਲ ਲੱਗੇ ਨੇ, ਫਲ ਲੱਗ ਰਹੇ ਨੇ ਦਰਖਤਾਂ ਨੂੰ, ਪਤਾ ਨਹੀਂ ਕਿੰਨੀ ਕੁ ਰਹਿਮਤ ਹੋ ਰਹੀ ਹੈ। ਰਾਜੇ ਸ਼ਿਵਨਾਭ ਦਾ ਮੱਥਾ ਠਣਕਿਆ, ਕਹਿਣ ਲੱਗੇ ਵਾਕਿਆ ਜਿਹੜੀ ਗੱਲ ਉਹ ਇੱਕ ਵਪਾਰੀ ਆਖਦਾ ਸੀ ਉਹ ਗੱਲ ਠੀਕ ਹੋ ਗਈ ਕਿ ਗੁਰੂ ਨਾਨਕ ਫਕੀਰ ਨੂੰ ਯਾਦ ਕਰੇਗਾ ਤੇ ਉਹ ਗੁਰੂ ਨਾਨਕ ਜ਼ਰੂਰ ਤੇਰੇ ਕੋਲ ਆਵੇਗਾ। ਮੈਂ ਉਸਨੂੰ ਯਾਦ ਕਰਦਾ, ਲੱਗਦਾ ਮੇਰੀ ਅਰਦਾਸ ਬੇਨਤੀ ਪੂਰੀ ਹੋ ਗਈ। ਮਨ ਦੇ ਅੰਦਰ ਇਹ ਨਿਸ਼ਚਾ ਲੈ ਕਰਕੇ ਇਸਨੇ ਕੀ ਕੀਤਾ, ਇਸਨੇ ਪਹਿਲਾਂ ਕੁਝ ਲੜਕੀਆਂ ਭੇਜੀਆਂ, ਕਿਉਂਕਿ ਆਮ ਤੌਰ ਦੇ ਉੱਤੇ ਕੀ ਹੁੰਦਾ ਸੀ ਪੁਰਾਣੇ ਸਮਿਆਂ ਦੇ ਅੰਦਰ ਜਿੰਨੇ ਵੀ ਪੀਰ ਫਕੀਰ ਹੋਏ ਨੇ, ਜਦੋਂ ਆਮ ਤੌਰ ਦੇ ਉੱਤੇ ਦੋ ਤਰੀਕੇ ਦੇ ਨਾਲ ਡੁੱਲ ਜਾਇਆ ਕਰਦੇ ਸਨ, ਜਾਂ ਤਾਂ ਮਾਇਆ ਤੋਂ ਤੇ ਜਾਂ ਇਸਤਰੀਆਂ ਤੋਂ ਭਟਕਾਵਣ ਦੇ ਵਿੱਚ। ਇਹਨੇ ਇਹ ਸੋਚਿਆ ਕਿ ਉਹਨੇ ਲੜਕੀਆਂ ਨੂੰ ਭੇਜਿਆ ਕਿ ਸ਼ਾਇਦ ਸੁੰਦਰੀਆਂ ਨੂੰ ਵੇਖ ਕੇ ਕਿਤੇ ਮਨ ਡੋਲ ਨਾ ਜਾਵੇ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕੋਲੋਂ ਇਹ ਗਈਆਂ ਨਾ, ਤੇ ਸੱਚੇ ਪਾਤਸ਼ਾਹ ਨੇ ਉਸ ਸਮੇਂ ਬਚਨ ਆਖਣਾ ਕੀਤੇ, ਗਾਛੋ ਪੁੱਤਰੀ ਰਾਜ ਕੁਆਰ, ਜਾਓ ਧੀਓ ਆਨੰਦ ਮਾਣੋ ਸੁੱਖ ਕਰੋ, ਇਹ ਤੇ ਸਾਡੇ ਕੋਲ ਇਹੋ ਜਿਹੀ ਚੀਜ਼ ਦੀ ਜਿਹੜੀ ਲਾਲਸਾ ਨੂੰ ਤੁਸੀਂ ਆਇਓ, ਸਾਡੇ ਕੋਲ ਉਹ ਚੀਜ਼ ਨਹੀਂ ਹੈ, ਅਸੀਂ ਤਾਂ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਸਤੇ ਆਏ ਹਾਂ। ਇੱਥੇ ਰਾਜੇ ਨੇ ਅਰਦਾਸ ਬੇਨਤੀ ਕੀਤੀ ਹੈ, ਉਹਦੀ ਅਰਦਾਸ ਬੇਨਤੀ ਪੂਰੀ ਕਰਨ ਵਾਸਤੇ ਇਸ ਧਰਤੀ ਦੇ ਉੱਤੇ ਆਏ ਹਾਂ, ਅਸੀਂ ਹੋਰ ਕਿਸੇ ਮਨਸ਼ਾ ਨੂੰ ਲੈ ਕੇ ਨਹੀਂ ਆਏ। ਜਦੋਂ ਇਸ ਗੱਲ ਦਾ ਰਾਜੇ ਸ਼ਿਵਨਾਭ ਨੂੰ ਪਤਾ ਲੱਗਾ ਤੇ ਰਾਜਾ ਸ਼ਿਵਨਾਭ ਆਪ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਰ ਦੇ ਉੱਤੇ ਆਇਆ ਤੇ ਆਪ ਆਣ ਕੇ ਸਤਿਗੁਰਾਂ ਦੇ ਕੋਲੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਕਹਿਣ ਤੋਂ ਭਾਵ ਕਿ ਜਦੋਂ ਗੁਰੂ ਨਾਨਕ ਦੇ ਦਰ ਘਰ ਇੱਕ ਐਸਾ ਦਰ ਹੈ ਜਿੱਥੇ ਭਾਵਨਾ ਦੇ ਨਾਲ ਕੋਈ ਵੀ ਅਰਦਾਸ ਕਰਦਾ ਹੈ ਤੇ ਗੁਰੂ ਨਾਨਕ ਉਹਦੀ ਪ੍ਰੀਤ ਦੇ ਉੱਤੇ ਆਪ ਪ੍ਰਤੀਤ ਦਿੰਦਿਆਂ ਹੋਇਆਂ ਆਪ ਉਹਦੇ ਕੋਲ ਚੱਲ ਕੇ ਆਉਂਦੇ ਨੇ। ਛੇਵੇਂ ਪਾਤਸ਼ਾਹ ਦੇ ਕੋਲ ਦੇ ਦਰ ਦੇ ਉੱਤੇ ਅਰਦਾਸਾਂ ਬੇਨਤੀਆਂ ਕਰਦੀ ਸੀ ਬੁੱਢੜੀ ਮਾਤਾ ਵਾਹਿਗੁਰੂ ਸ਼੍ਰੀਨਗਰ ਦੀ ਧਰਤੀ ਤੋਂ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਉਸ ਬੁੱਢੜੀ ਦੇ ਕੋਲ ਉਸ ਧਰਤੀ ਦੇ ਉੱਤੇ ਜਾ ਕੇ ਬਖਸ਼ਿਸ਼ਾਂ ਪ੍ਰਾਪਤ ਕਰਕੇ ਆਏ, ਉਸ ਕੋਲੋਂ ਉਸਦਾ ਹੱਥਾਂ ਦੇ ਨਾਲ ਉਣਿਆ ਹੋਏ ਆ ਬਸਤਰ ਲੈ ਕੇ ਆਪ ਪਹਿਨਣਾ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰ ਦੇ ਉੱਤੇ ਇੱਕ ਅਰਦਾਸ ਬੁੱਢੜੀ ਮਾਤਾ ਕਰਦੀ ਸੀ ਕਿ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਰਹਿਮਤ ਕਰੋ, ਮੈਨੂੰ ਦਰਸ਼ਨ ਦਿਓ। ਤੇ ਇਤਿਹਾਸਕਾਰ ਲਿਖਦੇ ਨੇ ਕਿ ਧੰਨ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਜੀ ਦੇ ਬਾਰੇ ਸੁਣਨਾ ਕੀਤਾ ਸੀ ਇਸਨੇ ਪਟਨਾ ਸਾਹਿਬ ਦੀ ਧਰਤੀ ਤੇ। ਆਖਿਆ ਕਿ ਪਟਨੇ ਦੀ ਧਰਤੀ ਦੇ ਉੱਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਦੇ ਘਰ ਜਨਮ ਲਿੱਤਾ ਹੈ। ਮਨ ਦੇ ਵਿੱਚ ਲਾਲਸਾ ਸੀ ਕਿ ਕਿਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਗੋਬਿੰਦ ਰਾਏ ਦੇ ਰੂਪ ਦੇ ਅੰਦਰ ਦਰਸ਼ਨ ਦੇਣ। ਤੇ ਹੁਣ ਬੁੱਢੜੀ ਮਾਤਾ ਸੀ, ਸਾਧਨ ਕੋਲ ਨਹੀਂ ਸੀ, ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਤੇ ਬਸ ਅਰਦਾਸਾਂ ਕਰਦੀ ਸੀ ਕਿ ਕਿਤੇ ਮਹਾਰਾਜ ਕਿਰਪਾ ਕਰਨ ਤੇ ਮੈਨੂੰ ਦਰਸ਼ਨ ਦੇਣ।
इतिहासकार लिखते हैं जदों धन गुरु गोबिंद राय जी पटना की धरती के उत्तों वापस आउंदियां होया जदों इस बुढ़ी माता दी अरदासां बेनतियां दे करदियां होया कोई पटने तो 20 मील की दूरी के उत्ते नगर पैंदा सी उत्थे अज ही गुरद्वारा खिचड़ी साहिब करके मशहूर है हांडी साहिब जां खिचड़ी साहिब करके मशहूर है जिहड़ी सिख संगत जांदी है दर्शन करके आउंदी है उस हांडी साहब दे बुढ़ी माता दे अरदास बेनतियां करके सचे पातशाह कलगीधर पातशाह जदों उन्हां दे घर विखे पहुंचे ना शामां वेले ते सिख संगत नाल सी ते जदों सिख संगतां नूं देखिया ते उहदियां अखां दे विच हंजू सतगुरां दे दर्शन करके नदरो नदरी निहाल होई कहण लगे सचे पातशाह तुहाडी प्रीत नूं वेख के होए तुसीं मेरी गरीबड़ी दी वी अरदास पूरी कीती है मैं अनजान जी एक मैं कभी सोचा ही नहीं कि मेरी अरदास पूरी होगी लेकिन तुसी मेरी अरदास पूरी की थी अज रात मेरे घर ठहरो सचे पातशाह आख्या कि तुसी अरदासा कीतियां ते असी तुहाडे घर आए हुण असी प्रीत दे बजे आ तुसी अपने घर रखो सचे पातशाह नूं उन्होंने अपने कच्चे घर दे विच रखना कीता ते सचे पातशाह नाल जिहड़ी संगत सी जदों आख्या गया घर दे विच माता ने आख्या मेरे कोल कुछ नहीं हैगा आ खिचड़ी बनी है यही खिचड़ी वर मेरे कोल हैगी है सचे पातशाह ने आख्या मां तेरे कोलों ये खिचड़ी नहीं वरताई जानी कलगीधर पातशाह गुरु गोबिंद सिंह जी महाराज जी ने वह हांडी अपने हाथ दे विच लई ते सारी संगत दे विच वह थोड़ी जी खिचड़ी ही वरता देना की ये रहमतां ने सतगुरां दियां जदों प्रीत कोई करके कोई अरदास बेनती करता है तो सच्चे पातशाह कहिंदे बिरथी कदे ना हो वई जन की अरदास गुरु दे दर दे उत्ते जदों भावना दे नाल जदों कोई अरदास करता है तो व्यर्थ किवें हो सकती है गुरु पातशाह उन्हां दियां भावनावां दियां कदरां करदियां होईआं उह अरदासां आप रहमतां करके पूरियां करदा है मैं एक घटना कह के खिमा दा जाचक होवांगा धन गुरु तेग बहादुर जी महाराज जी दे दर दे उत्ते आनंदपुर साहिब दी धरती दे उत्ते एक धोबी ने अरदास कीती सी कई वारी साखी सुनी होवेगी धोबी ने अरदास कीती कि सच्चे पातशाह किते रहमत करो किते मेरे को गरीबड़े कोल आण के मेरे घर दे विच चरण पाओ मैं हरियाणे की धरती दे उत्तों आया है ते सचे पातशाह ने सह सुभाई कह देना कीता कि जदों असीं तेरे कोल आवांगे तू पहचान लवेंगा हसण लग पिया कहण लगा सचे पातशाह इह किवें हो सकदा कि मैं तुहानूं पहचाणा ना कहण लगे जेकर पहचान लिया कि सानूं रख लवेंगा अपने घर कहण लगा सचे पातशाह मैं अरदासां करदा पिया आ कि तुसी मेरे घर आओ ते तुसी ये किहो जी गल करदे हो कि मैं तुहानू ना रखा है किदां हो सकदा है कहण लगे समां गुजरिया थोड़े दिनां बाद अरदास बेनती करन वास्ते जम्मू कश्मीर दी धरती दे उत्तों आए सवाली बन के हिंदुस्तान दी धरती दे उत्तों वख वख थावां दे उत्तों चल के कश्मीर दी धरती तों पंडित आए कोई 125 पंडतां दा वफद सी उह सतगुरु गुरु तेग बहादुर दे दर दे उत्ते आया कहण लगे सच्चे पातशाह साडी फरियाद आ कि साडे डुबदे धर्म नूं बचाउणा करो क्योंकि सवा मण जंजू उतार के फिर औरंगजेब बादशाह फिर सवेर दा नाश्ता करदा सी धन गुरु तेग बहादुर जी महाराज जी कहण लगे जेकर कुछ देर विचार के सोच के कहण लगे कि जेकर तुहाडे विचों कोई एहो जिहा तुहाडे धर्म दे विच कोई ऋषि मुनि पीर पैगंबर होवे गुरु तेग बहादुर जी महाराज जी कहण लगे जिन्हें कदी जिंदगी दे विच झूठ ना बोलिया होवे ओ सज्जन बेली दसो जिन्हें कदी अपने जीवन दे अंदर जिन्हों कदी परमात्मा ना भुलिया होवे जेकर इन्हां दे विचों कोई एक जाना भी अजिही हस्ती वाला एक जाना भी होवे ते ओह जाके दिल्ली दे चांदनी चौंक दे विच अपने सीस कलम करवा देवे
ਤੇ ਫਿਰ ਤੁਹਾਡਾ ਧਰਮ ਬਚ ਸਕਦਾ ਹੈ। ਜਦੋਂ ਇਹ ਗੱਲ ਸੁਣੀ ਤੇ ਸਾਰੇ ਚੁੱਪ ਕਰਕੇ ਸਿਰ ਨੀਵੇਂ ਕਰਕੇ ਬਹਿ ਗਏ, ਕਿਉਂਕਿ ਦੁਨੀਆਂ ਦੇ ਵਿੱਚ ਜਿਹੜਾ ਜਨਮ ਤੋਂ ਲੈ ਕੇ ਜ਼ਿੰਦਗੀ ਦੇ ਹੁਣ ਤੱਕ ਸਫ਼ਰ ਤੱਕ ਕੋਈ ਇਹੋ ਜਿਹਾ ਹੋ ਹੀ ਨਹੀਂ ਸਕਦਾ ਜਿਹੜਾ ਇਨਸਾਨ ਝੂਠ ਨਾ ਬੋਲਿਆ ਹੋਵੇ, ਤੇ ਕੋਈ ਇਹੋ ਜਿਹਾ ਇਨਸਾਨ ਹੋ ਨਹੀਂ ਸਕਦਾ ਜਿਹੜਾ ਕਿ ਹਮੇਸ਼ਾ ਪਰਮਾਤਮਾ ਦੇ ਲਿਵ ਦੇ ਵਿੱਚ ਲੱਗਾ ਹੋਵੇ। ਜੋ ਸਾਰੇ ਨੇ ਸਿਰ ਨਵਾਏ ਨਾ ਤੇ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ ਮੈਨੂੰ ਤੁਹਾਡੇ ਤੋਂ ਵੱਡਾ ਮਹਾਂਪੁਰਖ ਹੋਰ ਕੋਈ ਦਿਖਾਈ ਨਹੀਂ ਦਿੰਦਾ, ਤੁਸੀਂ ਜਾ ਕੇ ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਦਿੱਲੀ ਦੀ ਧਰਤੀ ਦੇ ਉੱਤੇ ਦੇ ਕੇ ਆਓਗੇ ਤੇ ਤਾਂ ਜਾ ਕੇ ਇਹਨਾਂ ਦਾ ਧਰਮ ਬਚ ਸਕਦਾ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਪੁੱਤਰਾ ਮੈਂ ਚਲੇ ਜਾਣਾ, ਮੈਂ ਜਾਣ ਨੂੰ ਤਿਆਰ ਹਾਂ, ਲੇਕਿਨ ਦੁਨੀਆਦਾਰੀ ਦੀ ਨਜ਼ਰ ਦੇ ਵਿੱਚ, ਦੁਨੀਆਦਾਰੀ ਦੇ ਵਿੱਚ ਇੱਕ ਅਨਾਥ ਬਣ ਕੇ ਜਿਉਣਾ ਬੜਾ ਔਖਾ ਹੀ ਹੋ, ਤੇਰੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਣਾ ਹੀ ਹੋ। ਦੇਖੋ ਇੱਕ ਪਾਸੇ 9 ਸਾਲ ਦਾ ਪੁੱਤਰ ਹੈ ਤੇ ਇੱਕ ਸਾਲ ਪਿਤਾ ਨੂੰ ਆਖਦਾ ਪਿਆ ਹੈ ਕਿ ਦੂਜਿਆਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦੇ ਦਿਓ। ਧੰਨ ਗੁਰੂ ਗੋਬਿੰਦ ਰਾਏ ਦੀ ਗੱਲ ਸੁਣ, ਗੁਰੂ ਗੋਬਿੰਦ ਰਾਏ ਦੀ ਗੱਲ ਸੁਣ ਕੇ ਕਹਿਣ ਲੱਗੇ, ਪਿਤਾ ਜੀ ਆਪੇ ਤੇ ਲੋਰੀਆਂ ਦੇ ਵਿੱਚ ਇਹ ਗੱਲ ਆਖਣਾ ਕੀਤੀ ਸੀ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਮੈਨੂੰ ਆਪਣੇ ਆਪ ਹੀ ਤੇ ਗੁਰਬਾਣੀ ਦੇ ਨਾਲ ਜੋੜਿਆ ਸੀ ਤੇ ਹੁਣ ਤੁਸੀਂ ਆਖਣ ਦੇ ਅਨਾਥ, ਅਨਾਥ ਨਹੀਂ ਮੈਂ ਹੋ ਸਕਦਾ, ਮੇਰਾ ਪਿਤਾ ਗੁਰਬਾਣੀ ਹੈ, ਮੇਰਾ ਪਿਤਾ ਗੁਰੂ ਗ੍ਰੰਥ ਸਾਹਿਬ ਹੈ। ਜਦੋਂ ਇਹ ਗੱਲ ਗੋਬਿੰਦ ਰਾਏ ਦੀ ਧੰਨ ਗੁਰੂ ਤੇਗ ਬਹਾਦਰ ਨੇ ਸੁਣੀ ਤੇ ਘੁੱਟ ਕੇ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਹਿੰਦੂਆਂ ਨੂੰ ਆਖ ਦੇਣਾ ਕੀਤਾ ਕਿ ਪੰਡਿਤ ਲੋਕੋ ਜਾਓ, ਜਾ ਕੇ ਦਿੱਲੀ ਦੇ ਬਾਦਸ਼ਾਹ ਨੂੰ ਆਖ ਦਿਓ ਕਿ ਜੇਕਰ ਗੁਰੂ ਤੇਗ ਬਹਾਦਰ ਜੀ ਨੂੰ ਤੁਸੀਂ ਹਿੰਦੂ ਬਣਾ ਸਕਦੇ ਹੋ, ਮੁਸਲਮਾਨ ਬਣਾ ਸਕਦੇ ਹੋ ਤੇ ਅਸੀਂ ਸਾਰੇ ਮੁਸਲਮਾਨ ਬਣਨ ਨੂੰ ਤਿਆਰ ਹਾਂ। ਸੱਚੇ ਪਾਤਸ਼ਾਹ ਨੇ ਉਹਨਾਂ ਦੀ ਗੱਲ ਸੁਣ ਕੇ ਆਖ ਦੇਣਾ ਕੀਤੀ ਤੇ ਕੁਛ ਦਿਨਾਂ ਦੇ ਵਿੱਚ ਫਤਵਾ ਭੇਜਿਆ, ਉੱਥੋਂ ਸੁਨੇਹਾ ਆ ਗਿਆ, ਸੱਚੇ ਪਾਤਸ਼ਾਹ ਦਿੱਲੀ ਦੀ ਧਰਤੀ ਨੂੰ ਰਵਾਨਾ ਹੋਏ ਨੇ। ਉਹ ਕਾਫੀ ਲੰਬਾ ਇਤਿਹਾਸ ਹੈ ਔਰ ਦਿੱਲੀ ਧਰਤੀ ਜਿਸ ਦਿਨ ਧੰਨ ਗੁਰੂ ਤੇਗ ਬਹਾਦਰ ਜੀ ਨਾਲ 3 ਜਣੇ ਸ਼ਹੀਦ ਹੁੰਦੇ ਨੇ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ, ਉਹਨਾਂ ਨੂੰ ਬੜਾ ਡਲਾਉਣ ਦਾ ਯਤਨ ਕੀਤਾ। ਅਸੀਂ ਪ੍ਰੀਤ ਦੀ ਵੀ ਗੱਲ ਨਾਲ ਜੇਕਰ ਲੈਂਦੇ ਹਾਂ ਨਾ, ਭਾਈ ਮਤੀ ਦਾਸ ਜੀ ਨੂੰ ਜਦੋਂ ਫਤਵਾ ਸੁਣਾਇਆ ਕਿ ਤੁਹਾਨੂੰ ਲੱਕੜਾਂ ਦੇ ਵਿੱਚ, ਗੇਲੀਆਂ ਦੇ ਵਿੱਚ ਬੰਨ੍ਹ ਕੇ ਆਰੇ ਦੇ ਨਾਲ ਚੀਰ ਦਿੱਤਾ ਜਾਵੇਗਾ, ਦੁਫਾੜ ਕਰ ਦਿੱਤਾ ਜਾਵੇਗਾ, ਨਹੀਂ ਤੇ ਤੁਸੀਂ ਆਪਣਾ ਧਰਮ ਛੱਡ ਦਿਓ, ਸਿੱਖੀ ਧਰਮ ਦੇ ਨਾਲ ਜਿਹੜੀ ਪ੍ਰੀਤ ਹੈ ਉਹਨੂੰ ਛੱਡ ਦਿਓ। ਤੇ ਭਾਈ ਮਤੀ ਦਾਸ ਜੀ ਕਹਿਣ ਲੱਗੇ, ਉੱਥੇ ਇੱਕ ਬਚਨ ਆਖਣਾ ਕੀਤਾ ਕਿ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿੱਧਕ ਨਾ ਜਾਵੇ। ਇਹ ਪ੍ਰੀਤ ਹੈ ਗੁਰੂ ਦੇ ਨਾਲ, ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਹੈ, ਪਿਆਰ ਹੈ। ਜਦੋਂ ਇਹ ਗੱਲ ਸੁਣਨਾ ਕੀਤੀ ਤੇ ਹੈਰਾਨ ਰਹਿ ਗਏ, ਕਹਿਣ ਲੱਗੇ ਕਿ ਤੁਸੀਂ ਆਪਣੀ, ਤੁਹਾਡੀ ਆਖਰੀ ਇੱਛਾ ਕੀ ਹੋਵੇਗੀ, ਜਿਹੜੀ ਚੀਜ਼ ਤੁਸੀਂ ਆਖਰ ਦੇ ਵਿੱਚ, ਕਿਉਂਕਿ ਮਰਦੇ ਨੂੰ ਪੁੱਛ ਲਈਦਾ ਨਾ ਵੀ ਤੇਰੀ ਆਖਰੀ ਇੱਛਾ ਕੀ ਹੈ, ਤੇ ਭਾਈ ਮਤੀ ਦਾਸ ਜੀ ਕਹਿਣ ਲੱਗੇ, ਮੇਰਾ ਮੁੱਖ ਗੁਰੂ ਦੇ ਵੱਲ ਹੋਵੇ, ਕਿ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਗੁਰੂ ਦੇ ਸਾਹਮਣੇ ਸ਼ਹੀਦ ਕੀਤਾ ਜਾਵੇ, ਤੇ ਮੈਂ ਚਾਹੁੰਦਾ ਕਿ ਗੁਰੂ ਦੇ ਸਨਮੁੱਖ ਹੋ ਕੇ ਸ਼ਹੀਦ ਹੋਵਾਂ। ਜਦੋਂ ਆਰੇ ਦੇ ਦੰਦੇ, ਆਰੇ ਲੈ ਕੇ ਆਇਆ, ਜਲਾਦ ਆਰਾ ਲੈ ਕੇ ਆਏ ਤੇ ਕਹਿਣ ਲੱਗੇ, ਤੁਸੀਂ ਆਰੇ ਦੇ ਦੰਦੇ ਚੰਗੀ ਤਰ੍ਹਾਂ ਤਿੱਖੇ ਕਰ ਲਵੋ। ਉਹ ਜਲਾਦ ਹੱਸਣ ਲੱਗ ਪਏ, ਕਹਿਣ ਲੱਗੇ, ਕੀ ਗੱਲ ਮਤੀ ਦਾਸ, ਡਰ ਗਿਆ? ਕਹਿਣ ਲੱਗੇ, ਡਰਿਆ ਨਹੀਂ, ਮੇਰੇ ਗੁਰੂ ਦੇ ਸਨਮੁੱਖ ਹੋ ਕੇ ਮੈਨੂੰ ਸ਼ਹੀਦ ਕੀਤਾ ਜਾਵੇਗਾ, ਤੇ ਨਾਲੇ ਇੱਕ ਮੇਰੀ ਆਖਰੀ ਇੱਛਾ ਕਿ ਮੇਰੇ ਜਿਹੜਾ ਸਰੀਰ ਦੇ ਉੱਤੇ, ਤਨ ਦੇ ਉੱਤੇ ਜਿਹੜਾ ਤੁਸੀਂ ਚੀਰ ਪਾਓਗੇ, ਸਿੱਧਾ ਪਾਇਓ, ਕਿਤੇ ਵਿਰਲਾ ਚੀਰ, ਵਿੰਗਾ ਚੀਰ ਨਾ ਪਾਇਓ, ਕਿਤੇ ਗੁਰੂ ਦੇ ਸਾਹਮਣੇ ਇਹ ਨਾ ਹੋਏ ਕਿ ਮੈਂ ਕੋਈ, ਇਹ ਨਾ ਆਖੇ ਕਿ ਮਤੀ ਦਾਸ ਡੋਲ ਗਿਆ, ਗੁਰੂ ਦੇ ਨਾਲੋਂ ਬੇਮੁੱਖ ਹੋ ਕੇ ਮਤੀ ਦਾਸ ਡੋਲ ਗਿਆ। ਜਦੋਂ ਇਹ ਗੱਲ ਸੁਣੀ ਤੇ ਹੈਰਾਨ ਰਹਿ ਗਏ। ਇਸੇ ਤਰ੍ਹਾਂ ਭਾਈ ਸਤੀ ਦਾਸ ਜੀ ਨੂੰ ਵੀ ਪੁੱਛ ਕੀਤੀ ਕਿ ਤੇਰੀ ਆਖਰੀ ਇੱਛਾ, ਉਹਨਾਂ ਨੇ ਵੀ ਇਹੀ ਗੱਲ ਆਖੀ ਕਿ ਮੈਨੂੰ ਗੁਰੂ ਦੇ ਮੁੱਖ ਵੱਲ, ਗੁਰੂ ਵੱਲ ਦੇ ਮੁੱਖ ਵੱਲ ਮੇਰਾ ਮੁੱਖ ਕਰਕੇ ਮੈਨੂੰ ਸ਼ਹੀਦ ਕਰਿਓ।
ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਯਾਲਾ ਜੀ ਹੋਰਾਂ ਨੂੰ ਸ਼ਹੀਦ ਕੀਤਾ। ਸ਼ਹੀਦ ਕਰਨ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਜੀ ਦੀ ਵਾਰੀ ਆਈ। ਧੰਨ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦ ਕਰਨ ਦੀ ਜਦੋਂ ਗੱਲ ਆਈ ਤੇ ਇਤਿਹਾਸਕਾਰ ਲਿਖਦੇ ਨੇ ਕਿ ਪੂਰੀ ਦਿੱਲੀ ਦੀ ਲੋਕਾਈ ਉਮੜ ਪਈ, ਦੂਰੋਂ ਦੂਰੋਂ ਲੋਕ ਚੱਲ ਕੇ ਆਏ ਕਿ ਇਹੋ ਜਿਹਾ ਕਹਿਰ ਕਦੀ ਨਹੀਂ ਸੀ ਹੋਇਆ। ਹਿੰਦੂ ਧਰਮ ਦੇ ਵਾਸਤੇ ਕਿਸੇ ਦੂਸਰੇ ਧਰਮ ਵਾਲੇ ਨੇ ਸ਼ਹਾਦਤ ਦਿੱਤੀ ਹੋਵੇ। ਕਾਜੀ ਨੂਰ ਮੁਹੰਮਦ ਲਿਖਦਾ ਹੈ, ਆਖਦਾ ਕਿ ਪੁੱਛ ਕੀਤੀ, ਕਾਜੀ ਨੇ ਪੁੱਛ ਕੀਤੀ ਕਿ ਗੁਰੂ ਨਾਨਕ ਨੇ ਜੰਜੂ ਪਾਉਣ ਦਾ ਵਿਰੋਧ ਕੀਤਾ ਸੀ, ਤੁਸੀਂ ਜੰਜੂ ਲਾਉਣ ਦਾ ਵਿਰੋਧ ਕਰਦੇ ਪਏ ਹੋ, ਇਹ ਕੈਸਾ ਮਾਜ਼ਰਾ ਹੈ, ਇਹ ਕਿਹੋ ਜਿਹੀ ਗੱਲ ਹੈ? ਕਿਉਂਕਿ 10 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਹਿਨਾਇਆ ਗਿਆ ਸੀ, ਸੱਚੇ ਪਾਤਸ਼ਾਹ ਨੇ ਪਹਿਣ ਨਹੀਂ ਦਿੱਤਾ। ਹੁਣ ਤੁਹਾਨੂੰ ਅਸੀਂ ਜੰਜੂ ਲਾ ਰਹੇ ਹਾਂ, ਮੁਸਲਮਾਨ ਹੈ, ਅਸੀਂ ਜੰਜੂ ਲਾ ਰਹੇ ਹਾਂ, ਫਿਰ ਤੁਸੀਂ ਤੁਹਾਡੇ ਮਨ ਦੇ ਅੰਦਰ ਇਹ ਕਿਵੇਂ ਗੱਲ ਆਈ? ਹੁਣ ਤੁਸੀਂ ਲਾਉਣ ਵੀ ਨਹੀਂ ਦੇਣ ਡੇ ਤੇ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਗੱਲ ਆਖਣਾ ਕੀਤੀ। ਉਸ ਸਮੇਂ ਜਬਰੀ ਜੰਜੂ ਪਾਇਆ ਜਾ ਰਿਹਾ ਸੀ, ਅਸੀਂ ਪਾਉਣ ਨਹੀਂ ਦਿੱਤਾ। ਹੁਣ ਜਬਰੀ ਜੰਜੂ ਲਾਇਆ ਜਾ ਰਿਹਾ, ਅਸੀਂ ਲਾਉਣ ਨਹੀਂ ਦੇ ਰਹੇ। ਸਾਡੀ ਕਿਸੇ ਧਰਮ ਦੇ ਨਾਲ, ਸਾਡੀ ਕਿਸੇ ਜਾਤ ਦੇ ਨਾਲ ਕੋਈ ਲੜਾਈ ਨਹੀਂ, ਸਾਡੀ ਕੇਵਲ ਤੇ ਕੇਵਲ ਲੜਾਈ ਹੈ ਜ਼ਬਰ ਤੇ ਜ਼ੁਲਮ ਦੇ ਖਿਲਾਫ, ਸਾਡੀ ਲੜਾਈ ਹੈ ਜ਼ਬਰ ਤੇ ਜ਼ੁਲਮ ਦੇ ਖਿਲਾਫ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਉਹ ਵੀ ਸ਼ਹੀਦ ਹੁੰਦੇ ਨੇ, ਭਾਈ ਮੱਖਣ ਸ਼ਾਹ ਲੁਬਾਣਾ ਸੀਸ, ਭਾਈ ਲੱਖੀ ਸ਼ਾਹ ਵਣਜਾਰਾ ਸੀਸ ਲੈ ਕੇ ਵਾਹਿਗੁਰੂ ਧੜ ਲੈ ਕੇ ਅਲੋਪ ਹੋ ਜਾਂਦੇ ਨੇ। ਉਸੇ ਘਟਾ ਚੜ੍ਹ ਕੇ ਬੱਦਲ ਆਇਆ, ਉਸੇ ਘਟਾ ਦੇ ਵਿੱਚ ਭਾਈ ਜੈਤਾ ਜੀ ਤੇ ਭਾਈ ਉਦਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਸੀਸ ਲੈ ਕੇ ਉੱਥੋਂ ਚਲੇ ਜਾਂਦੇ। ਗੱਲ ਸ਼ੁਰੂਆਤ ਕੀਤੀ ਸੀ ਪ੍ਰੀਤ ਦੇ ਨਾਲ। ਉਹ ਧੋਬੀ ਆਪਣੇ ਘਰ ਤੋਂ ਬਾਹਰ ਵਾਰ ਖੂਹ ਦੇ ਕੰਢੇ ਦੇ ਉੱਤੇ ਖਲੋਤਾ ਤੇ ਉੱਥੇ ਆਪਸ ਦੇ ਵਿੱਚ ਪਿੰਡ ਦੇ ਲੋਕਾਂ ਨਾਲ ਗੱਲ ਕਰਦੇ ਪਏ ਸਨ ਕਿ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਿੱਲੀ ਦੀ ਧਰਤੀ ਦੇ ਉੱਤੇ ਸ਼ਹੀਦ ਹੋ ਗਏ ਨੇ। ਇਹਦੇ ਮਨ ਦੇ ਅੰਦਰ ਇਹ ਸੀ, ਇਹਨੇ ਅਰਦਾਸਾਂ ਕੀਤੀਆਂ ਸੀ, ਕਹਿਣ ਲੱਗੇ ਕਿ ਮੈਂ ਤੇ ਗੁਰੂ ਤੇਗ ਬਹਾਦਰ ਦੇ ਦਰ ਦੇ ਉੱਤੇ ਅਰਦਾਸ ਕਰਕੇ ਆਇਆ ਸੀ ਸੱਚੇ ਪਾਤਸ਼ਾਹ, ਕਿਤੇ ਮੇਰੇ ਘਰ ਵਿੱਚ ਚਰਨ ਪਾਓ। ਤੇ ਇਹਦਾ ਮਤਲਬ ਗੁਰੂ ਜੇਕਰ ਤੇਗ ਬਹਾਦਰ ਜੀ ਸ਼ਹੀਦ ਹੋ ਗਏ ਤੇ ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੋਣੀ। ਮਨ ਦੇ ਅੰਦਰ ਇਹ ਗੱਲ ਲੈ ਕੇ ਅਜੇ ਚੁੱਪ ਚਾਪ ਅਜੇ ਖਲੋਤਾ ਹੀ ਸਹੀ ਕਿ ਭਾਈ ਜੈਤਾ ਜੀ ਤੇ ਭਾਈ ਉਦਾ ਜੀ ਦੋਵੇਂ ਘੋੜ ਸਵਾਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਇਹਨਾਂ ਦੇ ਪਿੰਡ ਵਿਖੇ ਤੇ ਰਾਵੜੀ ਪਿੰਡ ਵਿਖੇ ਆਉਣਾ ਕੀਤੇ ਨੇ। ਜਦੋਂ ਇੱਥੇ ਆਏ ਭਾਈ ਜੈਤੇ ਦੇ ਸਿਰ ਦੇ ਉੱਤੇ ਇੱਕ ਟੋਕਰਾ ਸੀ, ਟੋਕਰੇ ਦੇ ਵਿੱਚ ਪੱਤੇ ਸਨ, ਉਹਨਾਂ ਦੇ ਵਿੱਚ ਸੀਸ ਸੀ, ਉਹਦੇ ਉੱਤੇ ਵੀ ਨਿੰਮ ਦੇ ਪੱਤੇ ਲੱਗੇ ਹੋਏ ਸਨ, ਕੱਪੜੇ ਦੇ ਵਿੱਚ ਲਪੇਟਿਆ ਹੋਇਆ ਸੀਸ ਸੀ। ਜਦੋਂ ਇਹ ਰਾਹਗੀਰਾਂ ਨੂੰ ਦੇਖਿਆ, ਇਹ ਖੂਹ ਦੇ ਕੰਢੇ ਦੇ ਉੱਤੇ ਜੇ ਉਤਰੇ ਨੇ ਤੇ ਕਹਿਣ ਲੱਗੇ, ਇਹਨਾਂ ਨੇ ਪੁੱਛ ਲਿਆ, ਪਹਿਲਾਂ ਹੀ ਪੁੱਛ ਲਿਆ ਕਿ ਭਾਈ ਕਿੱਥੋਂ ਆਏ ਹੋ? ਕਹਿਣ ਲੱਗੇ ਅਸੀਂ ਦਿੱਲੀ ਦੀ ਧਰਤੀ ਵੱਲੋਂ ਆ ਰਹੇ ਹਾਂ। ਕਹਿਣ ਲੱਗੇ ਅਸੀਂ ਸੁਣਿਆ ਆ ਕਿ ਗੁਰੂ ਤੇਗ ਬਹਾਦਰ ਜੀ ਦਿੱਲੀ ਦੀ ਧਰਤੀ ਦੇ ਉੱਤੇ ਹਿੰਦੂਆਂ ਦੇ ਵਾਸਤੇ ਸ਼ਹੀਦ ਹੋ ਗਏ ਨੇ। ਕਹਿਣ ਲੱਗੇ ਹਾਂ, ਤੂੰ ਸੱਚ ਸੁਣਿਆ, ਇਹ ਘੁਰਿਆ ਨਾ ਗਿਆ। ਇਹਨੇ ਸਾਰੀ ਗੱਲ ਵਾਰਤਾ ਪੁੱਛਣ ਦੀ ਮਨ ਦੇ ਅੰਦਰ ਉਤਸਾਹ ਨਾ ਪੈਦਾ ਹੋਈ। ਕਹਿਣ ਲੱਗਾ ਕਿ ਸੱਚੇ ਪਾਤਸ਼ਾਹ ਦੀ ਜਦੋਂ ਇਹ ਗੱਲ ਸੁਣੀ ਤੇ ਉਸਨੇ ਆਖਿਆ ਕਿ ਮੈਨੂੰ ਲੱਗਦਾ, ਭਾਈ ਜੈਤੇ ਨੇ ਪੁੱਛ ਕੀਤੀ, ਮੈਨੂੰ ਲੱਗਦਾ ਤੂੰ ਗੁਰੂ ਦੇ ਸਿੱਖ ਲੱਗਦਾ ਹੈ। ਕਹਿਣ ਲੱਗਾ ਹਾਂ, ਮੈਂ ਗੁਰੂ ਨਾਨਕ ਦੇ ਦਰਦ ਕੂਕਰ ਹਾਂ। ਧੰਨ ਗੁਰੂ ਤੇਗ ਬਹਾਦਰ ਜੀ ਦੇ ਦਰ ਦੇ ਉੱਤੇ ਇੱਕ ਵਾਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗਿਆ ਸੀ ਤੇ ਬੇਨਤੀ ਕੀਤੀ ਸੀ ਸੱਚੇ ਪਾਤਸ਼ਾਹ ਕਿਤੇ ਮੇਰੇ ਘਰ ਵੀ ਚਰਨ ਪਾਓ, ਕਿਤੇ ਮੇਰੇ ਕੋਲੋਂ ਵੀ ਆਓ। ਕਹਿਣ ਲੱਗੇ ਉਹ ਤੇ ਆਉਂਦੇ ਵੀ ਆਵਾਂਗੇ। ਕਹਿਣ ਲੱਗੇ ਜੇਕਰ ਤੇਰੇ ਮਨ ਦੇ ਅੰਦਰ ਇਹ ਇੱਛਾ ਹੈ ਕਿ ਗੁਰੂ ਤੇਗ ਬਹਾਦਰ ਜੀ ਤੇਰੇ ਘਰ ਆਉਣ ਤੇ ਸਾਨੂੰ ਆਪਣੇ ਘਰ ਲੈ ਚੱਲ। ਜਦੋਂ ਇਹ ਗੱਲ ਸੁਣੀ ਤੇ ਉਹਨੇ ਘੋੜੇ ਦੀ ਲਗਾਮ ਫੜੀ ਤੇ ਆਪਣੇ ਘਰ ਨੂੰ ਹੋ ਤੁਰਿਆ। ਅੱਗੇ ਅੱਗੇ ਘੋੜੇ ਦੀ ਲਗਾਮ ਫੜ ਕੇ ਤੁਰਦੇ ਜਾਂਦੇ ਨੇ, ਪਿੱਛੇ ਭਾਈ ਜੈਤਾ ਜੀ, ਭਾਈ ਉਦਾ ਜੀ ਸਿਰ ਦੇ ਉੱਤੇ ਟੋਕਰਾ
रख के तुरे जाते हैं घर विखे दाखिल हो करते। फिर भाई जैते ने पूछा कि भाई जेकर गुरु तेग बहादुर जी महाराज जी तेरे घर आउंदे ते की करदा? कहन लगा सचे पातशाह वास्ते मैं एक वखरा कमरा बनाया आ। मिट्टी दे घर हुंदे सन तुसीं जाणदे हो, वखरा कमरा बनाया सी। एक विच पलंग डाया सी, उत्ते चिट्टी चादर विछाई सी, चिट्टा सराहणा रखिया होया सी। कह लगे धन गुरु तेग बहादुर जी महाराज जी जेकर मेरे घर आउंदे ते उन्हां नूं मैं इत्थे बिठाउंदा, ये बिस्तर उन्हां दे वास्ते सजाउणा कीता। सचे पातशाह दे जदों ये गल सुनी ते उन्होंने उस तरीके नाल पलंग ज सीस दे उत्ते जिहड़ा टोकरा रखिया होया सी ना भाई जैते दे, वो टोकरा उतार के उस पलंग दे उत्ते रख देना कीता। कहन लगे बाहरला बूहा भी लाया, अंदरला भी बूहा ला दे। उन्हें बूहे का कुंडा लाया। कहन लगे उच्ची आवाज ना दई ते उच्ची धा ना मारी। ये अंदरों डर गया कि होया की आखिर, गल की है, असलियत की है। जदों ये गल सुनना कहते कहन लगे धन गुरु तेग बहादुर जी महाराज जी दे दिल्ली दी धरती दे उत्ते शहादत हुई है। उन्हां हौली हौली पत्ते हटाउणा कीते, निम दे पत्ते नूं हटा के विचों जदों चिट्टे कपड़े दे विच धन गुरु तेग बहादुर जी महाराज जी दा सीस खून दे नाल लथपथ देखिया ते धाहां निकल गईयां। ते मन दे विच जड़ी तांग सी, मन दे विच जड़ी अरदास सी, रो रो के आखदा पिया मैं ते सुनिया सी गुरु जिउंदे जी अरदासां पूरियां करदा है, गुरु ते मर के भी अपने गुरसिखां दीआं अरदासां पूरियां करदा। इस तों वड्डा होर सबूत होर की हो सकदा है? बिरथी कदे ना हो वई जन की अरदास, कदी भी अरदास बिरथी नहीं हुंदी। हाँ कई बारी देर हो जांदी है, देर होण दा कारण गुरु नहीं, देर होण दा कारण असी हाँ। असी वेखणा है कि जिहड़ी चीज असी मंग रहे हाँ उहदा सानू बेनीफिट की है। गुरु ने सारा कुछ वेख के फिर देनी है अरदास जिहड़ी मंग रहे हाँ। असी पहले मंगण तों पहला अपनी झोली भी वेखणी है ना, किड्डी कि झोली लै के गुरु दे कोल आए हाँ। गुरु दे दर दे उत्ते जिस भावना दे नाल, किस भावना दे नाल गुरु दे दर दे उत्ते आए हाँ। गुरु दे दर दे उत्ते भावना देखो आम तौर दे उत्ते ख्याल करना, खिमा भी करना। देखो घर दे अंदर पुत ना ना होवे ते गुरु दे कोल अरदास बेनती करी दे सचे पातशाह पुत्र दी दात दे, पुत्र दी दात दे, यही अरदास करदे ना। गुरु रहमत कर दिंदा घर दे विच पुत्र भी हो जांदा है। ते असी सिर्फ मंग नूं लाउण वास्ते जिहनूं असी सुखणा कह दिंदे आ, मंग नूं लाउण वास्ते असी केवल ते केवल पाठ करवा लैंदे आ, अखंड पाठ करवा लैंदे आ। यही करदे आ ना सुखणा लाउण वास्ते कि पुत होया घर दे विच पाठ करवा लिया, बस गल खत्म हो गई। हुण घर दे विच खिमा करना, पाठ रखवाया है कि परिवार ने बह के सुनिया। मैं अपने कोल सवाल नहीं करना, तुसीं सोचो कि असीं परिवार ने बह के अखंड पाठ सुनिया, कि असीं कल्ला केवल ते केवल अगरबत्तियां लाउण तक सीमित रहे हां, जां लंगर बनाउण तक सीमित रहे हां, जां पाठियां नूं छकाउण वास्ते सीमित रहे हां। बस इथों तक है ना खिमा करना। जिहड़ियां सच्चाइयां है दिसो, अखंड पाठ रखाउणा सी असीं गुरु दी, गुरु नूं घर लिआउण वास्ते, गुरु दे दर्शन करने ने, गुरु दी बाणी सुननी है जां पढ़नी है, गुरबाणी नूं पढ़ना जां सुनना। असीं केवल ते केवल जां ते बजुर्ग नूं बिठा दिंदे आ कि महाराज दे ताबिआं लागे बैठा रहे, जां फिर बच्चिआं नूं बिठा दिंदे वी अगरबत्ती ते अगरबत्ती लाई जा बस। असीं ते गुरु दे दर दे उत्तों खिमा करना। जदों असीं अरदास कीती है पुत्र दी दात आई है, परमात्मा ने पुत्र घर विच सानूं दे देना कीता है। हुण गुरु ने पुत्र दित्ता अपने वर्गा, गुरु ने पुत्र दिता अपने वर्ग, ते गुरु दे पुत्र जे बने आ ते की है, गुरु ने अपने वर्ग किवें दिता? सन्मुख हो के परमात्मा ने साबत सूरत दस्तार सिरा,
परमात्मा ने अपने वर्गा केवल ते केवल मनुख बनाया जिन्हों दाढ़ी भी है, केस भी है, मुछा भी है, सारा कुछ है। लेकिन असि गुरु दे बच्ची जदों साडा बच्चा जवान हुंदा है असि उहदे बच्चा ना मैं दाढ़ी नहीं रखनी, क्योंकि उहदा कारण कि असि गुरु नूं गुरु दे दर दे उत्ते बच्चियां नूं खड़िया ही नहीं। जदों असि परमात्मा ने अरदास बेनती करके धी पुत दे दिता, अरदासा बेनती करके जवान किया, जो जवान होया केस कतल करवा ले, तो फिर गुरु नूं असी किदां आखांगे कि सच्चे पातशाह साडी अरदास बेनती पूरी कर। सच्चे पातशाह एक बचन आखना करे, दुखां ते सुख उपजाए सुखी होए दुख। जो साडे जीवन च दुख हुंदे ना असी गुरु दे दर ते बड़े तरले मारदे हां कि सच्चे पातशाह आह दात दे आह दात दे। गुरु रहमत करके वह सारिया दातां दिंदा, लेकिन जदों वह दातां मिल जांदियां ने फिर असीं दात प्यारी विसरिया दातार, दात प्यारी हो जांदी है ते परमात्मा भुल जांदा। जिस परमात्मा ने पुत्र दिता है, धी दिती है, बिजनेस बनाया है, नौकरी दिती है, सारा कुछ, फिर परमात्मा नूं भुल जांदे आ। जो पुत दिता फिर पुत देण वाले नूं असीं भुल जांदे आ। जेकर पुत देण वाले नूं हमेशा याद रखांगे ते गुरु नाल प्रीत साडी ज्यों दी त्यों बनी रहेगी, फिर गुरु भी अपने नाल उसे तरीके नाल जोड़ के रखेगा कि मेरा धी जां पुत मेरा काबिल है, इन्हें मेरी अरदास सुनी है, अपने पुत नूं भी साबत सूरत रखिया है, दस्तार रखी है इन्हें अपने। देखो जेकर मां चाहे ना ते अपने पुत नूं एक पल दे विच बदल देवेगी। मैं एक घटना कह के खिमा दा जच कोवांगा। महाराजा रणजीत सिंह दा नाम आप जी ने सारिआं ने सुनिआ होवेगा। महाराजा रणजीत सिंह दी सब तो छोटी राणी महाराणी जिंद कौर, जदों इतिहासकार लिखदे ने जदों उहनां दा सपुत्र जिहड़ा सी उस 9 साल दी उम्र सी, महाराजा रणजीत सिंह तो बाद उहनां नूं राज मिलना सी, लेकिन उन्हां ने अंग्रेज सरकार ने आख्या के तुहाडे पुत्र नूं राज तां नहीं मिलना क्योंकि ये 9 साल की उम्र है, अजे बालग नहीं होया, अजे ये छोटा है। उन्हां ने उस नूं दिल्ली की वाहगुरु इंग्लैंड की धरती के उत्ते लिजाया गया, एक क्रिश्चन परिवार दे विच पादरी दे घर दे विच रखिया गया, ਤੇ ਰੱਖ ਕਰਕੇ ਉਸ ਦੀ ਜਿਹੜੀ ਪਰਵਰਿਸ਼ ਸ਼ੁਰੂ ਕੀਤੀ। ਤੇ ਜਦੋਂ ਪਰਵਰਿਸ਼ ਹੋਈ, ਜਦੋਂ ਜਵਾਨ ਹੋਇਆ ਤੇ ਉਸਨੇ ਦਾੜੀ ਕੇਸ ਕਤਲ ਕਰਵਾ ਦੇਣਾ ਕੀਤੇ, ਕਿਉਂਕਿ ਇੰਗਲੈਂਡ ਦੀ ਧਰਤੀ ਦੇ ਵਿੱਚ ਕ੍ਰਿਸਚਨਾਂ ਦੇ ਪਰਿਵਾਰ 'ਚ ਰਿਹਾ, ਚਰਚ ਦੇ ਵਿੱਚ ਰਿਹਾ। ਤੇ ਜਦੋਂ ਮਹਾਰਾਣੀ ਜਿੰਦ ਕੌਰ ਰੋਜ਼ ਚਿੱਠੀ ਲਿਖਦੀ ਸੀ ਅੰਗਰੇਜ਼ ਹਕੂਮਤ ਦੇ ਕੋਲ ਕਿ ਇੱਕ ਵਾਰ ਮੈਨੂੰ ਆਪਣੇ ਪੁੱਤਰ ਦੇ ਨਾਲ ਮਿਲਾ ਦੇਣਾ ਕਰੋ, ਇੱਕ ਵਾਰ ਮੇਰੇ ਸ਼ਹਿਜ਼ਾਦੇ ਦੇ ਨਾਲ ਮਿਲਾ ਦੇਣਾ ਕਰੋ। ਆਖਿਰਕਾਰ ਇੰਗਲੈਂਡ ਦੀ ਮਹਾਰਾਣੀ ਨੇ ਉਹਦੀ ਬੇਨਤੀ ਸੁਣੀ ਤੇ ਮਹਾਰਾਣੀ ਜਿੰਦ ਕੌਰ ਤੇ ਪੁੱਤਰ ਦੇ ਨਾਲ ਮਿਲਾਪ ਕਰਨ ਦੇ ਵਾਸਤੇ ਰੋਇਲ ਹੋਟਲ ਕਲਕੱਤੇ ਦੀ ਧਰਤੀ ਦੇ ਉੱਤੇ ਮਿਲਾਪ, ਮਾਂ ਔਰ ਪੁੱਤ ਦਾ ਮਿਲਾਪ ਕਰਨ ਦਾ ਸਮਾਂ ਨਿਸ਼ਚਿਤ ਹੋਇਆ। ਜਦੋਂ ਮਿਲਾਪ ਕਰਨ ਦਾ ਸਮਾਂ ਨਿਸ਼ਚਿਤ ਹੋਇਆ, ਉਦੋਂ ਨੇਪਾਲ ਦੀ ਧਰਤੀ ਤੋਂ ਆਣ ਕੇ ਮਹਾਰਾਣੀ ਜਿੰਦ ਕੌਰ ਕਲਕੱਤੇ ਆਈ, ਉਧਰੋਂ ਇੰਗਲੈਂਡ ਦੀ ਧਰਤੀ ਦੇ ਉੱਤੋਂ ਮਹਾਰਾਣਾ ਦਲੀਪ ਸਿੰਘ ਉਸ ਧਰਤੀ ਦੇ ਉੱਤੇ ਕਲਕੱਤੇ ਦੀ ਧਰਤੀ ਦੇ ਉੱਤੇ ਆਇਆ। ਇੰਗਲੈਂਡ ਦੇ ਹੁਕਮਰਾਨ ਉੱਥੇ ਜਿਹੜੇ ਸਨ, ਇਹਨਾਂ ਦੋਹਾਂ ਮਾਂ ਪੁੱਤਾਂ ਦਾ, ਉਹਨਾਂ ਨੂੰ ਇੰਗਲੈਂਡ ਦੇ ਬਾਦਸ਼ਾਹਾਂ ਨੂੰ ਇਹ ਖਤਰਾ ਸੀ ਕਿ ਸ਼ਾਇਦ ਮਾਂ ਪੁੱਤ ਜੇਕਰ ਪੰਜਾਬ ਦੀ ਧਰਤੀ ਲਾਹੌਰ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਮਿਲਾਉਣੇ ਆ ਨਾ, ਤੇ ਪੰਜਾਬ ਦੇ ਲੋਕ ਇਹ, ਕਿਉਂਕਿ ਹੁਣ ਜਵਾਨ ਹੋ ਗਿਆ ਸੀ, ਹੁਣ ਬਾਲਗ ਹੋ ਗਿਆ ਸੀ, ਇਹ ਖੁਦ ਕਿਤੇ ਪੰਜਾਬ ਦੀ ਧਰਤੀ ਦੇ ਉੱਤੇ ਆਣ ਕੇ ਬਾਦਸ਼ਾਹਤ ਨਾ ਕਾਇਮ ਕਰ ਲਵੇ। ਇਹਨਾਂ ਨੇ ਕਲਕੱਤੇ ਦੀ ਧਰਤੀ ਦੇ ਉੱਤੇ ਮਿਲਾਇਆ, ਤੇ ਜਿਵੇਂ ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਜਦੋਂ ਮਾਂ ਪੁੱਤ ਮਿਲਦੇ ਨੇ ਪੈਰਾਂ ਨੂੰ ਹੱਥ ਲਾ ਕੇ ਮਿਲੀਦਾ।
उसे तरीके महाराणा दलीप जदों महाराणी जिंद कौर दे पैरां नूं हाथ लाउण वास्ते चुकिया ते जदों मां ने सिर दे उत्ते हाथ रखिया सिर दे उत्ते दस्तार नहीं सी केस नहीं सन ते उसे वेले चौंक गई ते पिछां नूं धक्का मार के मोढ़ियां तों फड़ के कहण लगी ऐ अंग्रेजो मेरे नाल तुसीं झूठ बोलदे हो ਇਹ ਮੇਰਾ ਦਲੀਪ ਨਹੀਂ ਹੋ ਸਕਦਾ ਕਹਿਣ ਲੱਗੇ ਕਿ ਨਹੀਂ ਇਹ ਤੁਹਾਡਾ ਹੀ ਦਲੀਪ ਹੈ ਕਹਿਣ ਲੱਗੇ ਨਹੀਂ ਤੁਸੀਂ ਝੂਠ ਬੋਲਦੇ ਹੋ ਉਸ ਸਮੇਂ ਇਤਿਹਾਸਕਾਰ ਲਿਖਦੇ ਨੇ ਕਿ ਮਹਾਰਾਣਾ ਦਲੀਪ ਧਾਹਾਂ ਮਾਰ ਕੇ ਰੋਇਆ ਕਹਿਣ ਲੱਗਾ ਮਾਂ ਮੈਂ ਤੇਰਾ ਹੀ ਦਲੀਪ ਹਾਂ ਕਹਿਣ ਲੱਗੇ ਨਹੀਂ ਇਹ ਨਹੀਂ ਹੋ ਸਕਦਾ ਕਹਿਣ ਲੱਗੇ ਕਿਉਂ ਕਹਿਣ ਲੱਗੇ ਇਹਨਾਂ ਹੱਥਾਂ ਦੇ ਨਾਲ ਕਦੀ ਮੈਂ ਤੇਰੇ ਕੇਸ ਗੁੰਦੇ ਸੀ ਇਹਨਾਂ ਹੱਥਾਂ ਦੇ ਨਾਲ ਤੇਰਾ ਜੂੜਾ ਕਰਿਆ ਕਰਦੀ ਸੀ ਇਹਨਾਂ ਹੱਥਾਂ ਦੇ ਨਾਲ ਦਸਤਾਰ ਸਜਾਇਆ ਕਰਦੀ ਸੀ ਜੇਕਰ ਤੂੰ ਕਲਗੀਆਂ ਵਾਲੇ ਪਾਤਸ਼ਾਹ ਦਾ ਪੁੱਤਰ ਨਹੀਂ ਹੋ ਸਕਦਾ ਤੇ ਮੇਰਾ ਪੁੱਤ ਕਿਵੇਂ ਹੋ ਸਕਦਾ ਜਦੋਂ ਇਹ ਗੱਲ ਸੁਣੀ ਮਾਂ ਦੀਆਂ ਤੇ ਪੁੱਤ ਦੀਆਂ ਦੋਹਾਂ ਦੀਆਂ ਧਾਹਾਂ ਨਿਕਲੀਆਂ ਉੱਥੇ ਪੈਰਾਂ ਦੇ ਵਿੱਚ ਡਿੱਗ ਕੇ ਮਾਂ ਨੂੰ ਮਹਾਰਾਣਾ ਦਲੀਪ ਨੇ ਇੱਕ ਗੱਲ ਕਹੀ ਮਾਂ ਬੇਸ਼ੱਕ ਹਿੰਦੁਸਤਾਨ ਤੇ ਇੰਗਲੈਂਡ ਦੀਆਂ ਸਰਕਾਰਾਂ ਸਾਨੂੰ ਆਪਸ ਵਿੱਚ ਮਿਲਣ ਦੇਣ ਜਾਂ ਨਾ ਦੇਣ ਹੋ ਸਕਦਾ ਹੈ ਕਿ ਮੁੜ ਕੇ ਮੇਰੇ ਕੋਲ ਇੰਗਲੈਂਡ ਦੀ ਧਰਤੀ ਤੋਂ ਇੱਥੇ ਆਇਆ ਜਾਵੇ ਜਾਂ ਨਾ ਆਇਆ ਜਾਵੇ ਹੋ ਸਕਦਾ ਤੂੰ ਕੱਲ ਤੱਕ ਜਿੰਦਾ ਰਵੇਂ ਜਾਂ ਨਾ ਰਵੇਂ ਲੇਕਿਨ ਮਾਂ ਮੈਂ ਤੇਰੇ ਨਾਲ ਇੱਕ ਵਾਅਦਾ ਕਰਕੇ ਚੱਲਿਆ ਅੱਜ ਤੋਂ ਜਾ ਕੇ ਮੈਂ ਸਿੱਖੀ ਸਰੂਪ ਵੀ ਰੱਖਾਂਗਾ ਮੈਂ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਾਂਗਾ ਤੇ ਮੈਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਦਗਾ ਨਹੀਂ ਦੇਵਾਂਗਾ ਤੇ ਇਤਿਹਾਸਕਾਰ ਲਿਖਦੇ ਨੇ ਕਿ ਮਹਾਰਾਣਾ ਦਲੀਪ ਨੇ ਇੰਗਲੈਂਡ ਦੀ ਧਰਤੀ ਦੇ ਉੱਤੇ ਜਾ ਕੇ ਕੇਸ ਰੱਖੇ ਦਸਤਾਰ ਸਜਾਉਣੀ ਸ਼ੁਰੂ ਕੀਤੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਿਆ ਕਹਿਣ ਤੋਂ ਭਾਵ ਕਿ ਜੇਕਰ ਇੱਕ ਮਾਂ ਦੇ ਇੱਕ ਮਿਲਾਪ ਦੇ ਨਾਲ ਜੀਵਨ ਤਬਦੀਲ ਹੋ ਸਕਦਾ ਹੈ ਤੇ ਅਸੀਂ ਕਿਉਂ ਨਹੀਂ ਗੁਰੂ ਵਾਲੇ ਬਣਦੇ ਅਸੀਂ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਵਿੱਚ ਲਿਆਉਂਦੇ ਦੇਖੋ ਬੰਦ ਬੰਦ ਕੱਟੇ ਗਏ ਚਰਖੜੀਆਂ ਦੇ ਉੱਤੇ ਚੜ੍ਹ ਗਏ ਆਰਿਆਂ ਦੇ ਨਾਲ ਚੀਰੇ ਗਏ ਬੇਸ਼ੱਕ ਆਪਣੇ ਬੱਚਿਆਂ ਨੂੰ ਨੇਜਿਆਂ ਦੇ ਉੱਤੇ ਟੰਗਵਾ ਲਿਆ ਬੇਸ਼ੱਕ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾ ਲਏ ਲੇਕਿਨ ਸਿੱਖੀ ਨਹੀਂ ਛੱਡੀ ਸਵਾ ਸਵਾ ਮਨ ਦੇ ਪੀਸਣੇ ਪੀਸੇ ਸਿੱਖੀ ਨਹੀਂ ਛੱਡੀ ਭਲੇ ਉਹ ਹੁਣ ਤੇ ਕੋਈ ਗੱਲ ਹੀ ਨਹੀਂ ਹੁਣ ਕਿਹਨੂੰ ਸਵਾ ਮਨ ਦੇ ਪੀਸਣੇ ਪੀਸਣੇ ਪੈ ਰਹੇ ਨੇ ਕਿਹੜੇ ਕੁਰਬਾਨੀਆਂ ਕਰਨ ਦੀ ਲੋੜ ਪੈ ਰਹੀ ਹੈ ਹੁਣ ਤੇ ਅਸੀਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਸਕਦੇ ਹਾਂ ਨਾ ਹੁਣ ਤੇ ਅਸੀਂ ਆਪਣੇ ਵਿਰਸੇ ਦੇ ਨਾਲ ਆਪਣੇ ਬੱਚਿਆਂ ਨੂੰ ਲਾ ਸਕਦੇ ਹਾਂ ਨਾ ਹੁਣ ਤੇ ਕੋਈ ਪ੍ਰੋਬਲਮ ਨਹੀਂ ਨਾ ਹੁਣ ਤੇ ਕਿਸੇ ਦੇਸ਼ ਆਮ ਤੌਰ ਦੇ ਉੱਤੇ ਇਹੀ ਹੁੰਦਾ ਹੈ ਨਾ ਕਿ ਵਿਦੇਸ਼ ਜਾਣਾ ਜੀ ਕੇਸ ਹੁਣ ਤੇ ਕਿਸੇ ਦੇਸ਼ ਦੇ ਅੰਦਰ ਵੀ ਤੁਹਾਨੂੰ ਕੋਈ ਮਨਾਹੀ ਨਹੀਂ ਹੈ ਦੁਨੀਆਂ ਦੇ ਹਰੇਕ ਦੇਸ਼ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਗੁਰੂ ਨਾਨਕ ਦਾ ਖੰਡਾ ਉੱਥੇ ਅੱਜ ਵੀ ਖੜਾ ਨਿਸ਼ਾਨ ਸਾਹਿਬ ਬਣੇ ਹੋਏ ਨੇ ਅੱਜ ਵੀ ਗੁਰੂ ਘਰ ਬਣੇ ਹੋਏ ਨੇ ਸਾਨੂੰ ਤੇ ਕਿਤੇ ਦਿੱਕਤ ਹੈ ਨਹੀਂ ਅਸੀਂ ਵੱਧ ਤੋਂ ਵੱਧ ਕੇਸਾਂ ਜਿਹੜੇ ਪਰਮਾਤਮਾ ਨੇ ਦੇਣਾ ਕੀਤੇ ਨੇ ਇਸ ਨੂੰ ਧਾਰਨ ਕਰੀਏ ਕੇਸ ਰੱਖੀਏ ਵੱਧ ਤੋਂ ਵੱਧ ਕਲਗੀਆਂ ਵਾਲੇ ਪਾਤਸ਼ਾਹ ਦੇ ਦਰ ਦੇ ਉੱਤੇ ਜੇਕਰ ਪ੍ਰਵਾਨ ਹੋਣਾ ਹੈ ਨਾ ਤੇ ਸੱਚੇ ਪਾਤਸ਼ਾਹ ਸਪਸ਼ਟ ਆਖਦੇ ਨੇ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਜੇਕਰ ਮੇਰੇ ਕੋਲ ਆਉਣਾ ਹੈ ਤੇ ਸਾਬਤ ਸੂਰਤ ਹੋ ਕੇ ਆ ਮੇਰੇ ਕੋਲ ਆਉਣਾ ਤੇ ਮੇਰਾ ਸਿੱਖ ਬਣ ਕੇ ਆ ਤੇ ਜੇਕਰ ਸਿੱਖ ਬਣ ਜਾਈਏ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਧੀਆਂ ਪੁੱਤਰ ਬਣ ਜਾਵਾਂਗੇ ਫਿਰ ਜਦੋਂ ਧੀਆਂ ਪੁੱਤਰ ਬਣ ਗਏ ਫਿਰ ਜੋ ਵੀ ਗੁਰੂ ਦੇ ਦਰ ਦੇ ਉੱਤੇ ਅਰਦਾਸ ਕਰਾਂਗੇ ਗੁਰੂ ਕਦੀ ਵੀ ਸਾਡੀ ਅਰਦਾਸ ਵਿਅਰਥ ਨਹੀਂ ਜਾਣ ਦੇਵੇਗਾ ਸੱਚੇ ਪਾਤਸ਼ਾਹ ਰਹਿਮਤ ਕਰਨ ਅਸੀਂ ਗੁਰੂ ਦੇ ਦਰ ਦੇ ਉੱਤੇ ਵੱਧ ਤੋਂ ਵੱਧ ਗੁਰੂ ਵਾਲੇ ਬਣੀਏ ਵੱਧ ਤੋਂ ਵੱਧ ਕਲਗੀਆਂ ਵਾਲੇ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰੀਏ ਤਾਂ ਕਿ ਸਾਡਾ ਗੁਰੂ ਘਰ ਆਇਆ ਹੋਇਆ ਸਫਲਿਆ ਹੋ ਸਕੀਏ ਵੱਧ ਤੋਂ ਵੱਧ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਧਨਵਾਦੀ ਬਣੀਏ ਸੱਚੇ ਪਾਤਸ਼ਾਹ ਰਹਿਮਤ ਕਰਨ ਆਪਣੇ ਚਰਨਾਂ ਨਾਲ ਜੋੜੀ ਰੱਖਣ ਕੋਟਾਨ ਕੋਟ ਧੰਨਵਾਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਨ੍ਹਾਂ ਦੀ ਹਜ਼ੂਰੀ ਦੇ ਅੰਦਰ ਬੈਠ ਕਰਕੇ ਪ੍ਰਭੂ ਪਰਮਾਤਮਾ ਦੀ ਗੁਰੂ ਘਰ ਦੀ ਉਸ ਤੋਂ ਵਡਿਆਈ ਕਰਨ ਦਾ ਮੌਕਾ ਮਿਲਿਆ ਧੰਨਵਾਦ ਹੈ ਮੈਨਜਰ ਸਾਹਿਬ ਗੁਰਤੰਦਰਪਾਲ ਸਿੰਘ ਜੀ ਭਾਟੀਆ ਜਿਨ੍ਹਾਂ ਦੇ ਇੱਥੇ ਪ੍ਰਬੰਧ ਹੇਠ ਗੁਰਦੁਆਰਾ ਸਾਹਿਬ ਚੱਲ ਰਿਹਾ ਹੈ ਸਮੂਹ ਸੰਗਤ ਦਾ ਧੰਨਵਾਦ ਜਿਹੜੀਆਂ ਸਤਿਗੁਰਾਂ ਦੇ ਦਰ ਦੇ ਉੱਤੇ ਬੈਠ ਕਰਕੇ
हर जस सुन वास्ते सतगुरां दर दे उत्ते आईयां ने। सच्चे पातशाह रहमत करन गुरबाणी गुर इतिहास की विचार करदियां होईयां बेअंत भुल्लां चुक्कां हुंदियां ने, गुरु ते संगत बख्शण योग है, बख्श लैणा। बेअंत अरदासे आए ने सच्चे पातशाह सभना दियां अरदासां बेनतियां आप जाने जानने। नानक नाम चढ़दी कला तेरे भाणे सरबत दा भला, सच्चे पातशाह सारिआं दी अरदासां बेनतियां पूरियां करन। पुल चुक दी खिमा, वाहिगुरु जी का खालसा वाहिगुरु जी की फतेह। हुण मेरे बहुत ही सत्कारयोग भाई पाल सिंह जी हुरां दा क्विशरी यथा, वह आप जी नूं 20 मिनट वास्ते हाजरी भरनगे। वाहिगुरु जी का खालसा वाहिगुरु जी की